जस पंजाबी देख रहे सारे दर्शकों का जी आया नूं, मैं हां तुहाडे नाल हरकीरत सिंह आलूवालिया लैके हाजिर हाँ जी। तुहाडा हरमन प्यारा शो अज का मुद्दा यूके अते यूरोप दे विच वसदे सारे व्यूअर्स नूं मेरी तरफों प्यार भरी सत श्री अकाल। दोस्तों हाजिर हाँ अज भी तुहाडी खिदमत दे विच विचार वटांदरा करांगे उन्हां मुद्दियां दे उत्ते जो कि नैशनल अते इंटरनैशनल पद्धर ते गंभीर मसले बने हुए हैं। और जब इन्हां विषयां दी गल हुंदी है तां इन्हां विषयां दे विच कई अजिहे मसले सामने आउंदे हन जिन्हां दे उत्ते विचार वटांदरा करना लाजमी बन जांदा है। और जब लाजमी बनता है तो फिर अज के मुद्दे के उत्ते उस मुतलक विचार भी होंगे हैं। और तुसी भी फोन करके लाइव असी नंबर तुहानू देने आ जिहड़ा नंबर टीवी स्क्रीन के उत्ते चल रहा होंदा उस दे उत्ते तुसी फोन करके अपने विचार भी तुसी साडे नाल सांझे करदे हो रोजाना। मैं सारे दर्शकों का धन्यवाद करदा जो कि अपने तर्क अपने प्रतिक्रम सानू रोजाना फोन करके भेजते हैं और अपनी गल साडे नाल सांझी करदे हैं। अज भी असी जिस मुद्दे के उत्ते विचार वटांदरा करांगे वह विशा भी काफ़ी गंभीर है। जब मसलों की गल होती है जब उन्होंने इशूज़ की गल होती है तो कोशिश होती है साड़ी टीम की कि असी तुहाडे सामने निरपक्ष तरीके नाल उन्हां सारे विचारां नूं तुहाडे सामने लैके आईए। उस तो बाद तुसी खुद अपना फैसला करते हो जब तुसी रिपोर्ट वेखते हो तो तुसी अपने जिहड़े कंकलूजन है वह कढ़दे हो। और एंड ऑफ द डे फिर असी कोशिश करते हैं कि यह जिहड़ी रिकॉर्डिंग है यूट्यूब के उत्ते साडी अवेलेबल होंदी है तो असी वख वख अदायरियां नूं भिजवाइए ताकि वह पब्लिक डोमेन के उत्ते जो गल चल रही है इंटरनेशनल पद्धर ते वह गंभीर हो सकन सोच सकन कि आखिरकार जिहड़े साडे सिख डायसपोरा है या फिर साडे जिहड़े NRI भरा ने वह आखिरकार चाहुंदे की ने, क्योंकि उन्हां दे जिहड़ी रूहां ने उन्हां दे जिहड़े जज्बात ने वह पंजाब दे नाल अज भी जुड़े हुए हैं। चाहे तुहाडे यूके दे मुद्दे होण चाहे यूरोप दे मुद्दे होण तां कोशिश होंदी है कि असी उहदे उत्ते विचार वटांदरा करदे आ। जेकर तुसी चाहुंदे हो कि जस ब्रॉडकास्टिंग यह मुद्दा भी चक्के तां तुसी मैनूं मेल कर सकते हो hrkeerat@justbroadcasting.com दे उत्ते info@justbroadcasting.com दे उत्ते और असी कोशिश करांगे कि वह मुद्दा भी असी तुहाडे सामने लैके आईए और असी ऑथेंटिकेट करके सारे तर्क तुहाडे सामने रखिए। लेकिन अज जिस विषय उत्ते मैं गल करन जा रहा हूँ विषय वाकई ही बहुत ज़्यादा महत्वपूर्ण हैगा, क्योंकि महत्वपूर्ण इस करके हैगा क्योंकि जद जद पंजाब दे विच विधानसभा दे विच विरोधी धिर बने मुख्यमंत्री बने तो इजलास हमेशा लगते हुए आए। लेकिन इजलास दे विच आखिरकार पंजाब दी सरकार ने जो कि हाकम सरकार होंदी और जो विरोधी धिर होंदा वह खटदे की हन, सिर्फ खलल ही पैंदा कि वाकई पंजाब दे विषयां दे उत्ते गल हो सकती है या फिर होंदी ही आई है और पंजाब दे विषय जिहड़े ने उहनां दे उत्ते गल करके कोई रेजोल्यूशन पास करके जिहड़े इंप्लीमेंटेशन है वह हुई है कि नहीं हुई। यह बेहद खास रहिंदा जद भी इजलास पंजाब दे विच होंदा। असी लंबे समय तो इजलास वेखदे हुए आ रहे हैं लेकिन इजलास दे विच आखिरकार जिहड़े रेजोल्यूशन पास होंदे हन जिहड़े बिल पास होंदे हन वह सिर्फ सियासी गलियारन दे दाव पेज दे विच फस क्यों जांदे हन, उन्हां दे उत्ते काम क्यों नहीं होंदा, इंप्लीमेंटेशन क्यों नहीं होंदी, क्यों नहीं जद भी इजलास लगता है तो अजिहे सियासी मसले इन्ने गंभीर होंदे हन कि जिहड़े अहम मुद्दे ने पंजाब दे जिहड़े अहम मसले ने उन्हां दे उत्ते विचार वटांदरा नहीं हो पाता। मैं दर्शकों नूं दसदा कि 4 दिन का इजलास जिहड़ा वह लगन वाला है पंजाब दे विच, ज़्यादा समा ना लैंदा होया मैं सारे दर्शकों नूं अज दा मुद्दे दे विच असी अज विचार वटांदरा करांगे इजलास नूं लैके सैशन नूं लैके जो पंजाब दी विधानसभा दे विच लग रहा। मुद्दे काफ़ी गंभीर हो चुके हैं जिहड़ियां मेन गल्लां इस बार वेखण नूं मिल रहियां हन कि पंजाब दे इजलास दे विच इस बार सैशन दे विच सुनण नूं मिल सकदियां हन। जिहड़ा बेदबी मामला वह भगदा होया नज़र आ रहा पंजाब दे विच, लेकिन जिहड़ी जस्टिस रणजीत सिंह कमीशन है उस नूं लैके तर्क सुनण नूं मिल सकदे हन और काफ़ी गहमा गहमी हो सकती है सैशन दे विच। यह एनालिसिस किए जा रहे हैं मीडिया जगत दे वल्लों पत्रकारां वल्लों। तो दूजा यह भी मनिया जा रहा है कि आम आदमी पार्टी जो कि काफ़ी लंबे समय तो पंजाब की राजनीति दे विच सियासी गलियारे दे विच कॉन्ट्रोवर्सी दे विच नज़र आ रही है उन्हूं वेख के भी लगता है कि कितने ना कुछ वेखण नूं मिल सकता है। मीडिया रिपोर्ट्स यह भी दसदियां हन कि सुखपाल खैरा जिहड़े ने वह किस तरीके नाल बिहेव करनगे विधानसभा के अंदर, क्योंकि मीडिया रिपोर्ट्स यह दस रही हैं कि जिहड़े चीमा नवे विरोधी धिर दे LOP बने हैं लीडर ऑफ ओपोजिशन बने हैं उन्होंने उन्होंने अगे की सीट तो हटा के सब तो बैक सीट दे दिती है। तो कल यह भी नज़ारा जिहड़ा विधानसभा दे विच वेखण नूं मिल सकता है। बस मैनूं लगता है कि अगर असी गल करिए 10-12 घंटे रह गए शुरुआत होएगी इजलास की, लेकिन असी तुहानूं पल पल की जानकारी जस ब्रॉडकास्टिंग देता रहेगा कि आखिरकार की शुरू होया। यह भी मनिया जा रहा है कि सुखपाल खैरा नूं बोलन नहीं दिता जा सकता, यह भी नवी गल सुनण नूं मिल रही है। जेकर सुखपाल खैरा नूं नहीं बोलन जा दिता जा सकता तो साडे सहयोगी जो कि
ਚੰਡੀਗੜ੍ਹ ਦੇ ਵਿੱਚ ਮੌਜੂਦ ਨੇ। ਜਦ ਉਹਨਾਂ ਨੇ ਗੱਲ ਕੀਤੀ ਸੀਗੀ ਸੁਖਪਾਲ ਖਹਿਰਾ ਦੇ ਨਾਲ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਵਾਕਆਊਟ ਕਰ ਲਵਾਂਗਾ ਔਰ ਮੈਂ ਮੀਡੀਆ ਨੂੰ ਜਾ ਕੇ ਰੀਪ੍ਰੈਜ਼ੈਂਟ ਕਰਾਵਾਂਗਾ ਕਿ ਮੈਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਅਤੇ ਹੁਣ ਅਜਿਹੀਆਂ ਗੱਲਾਂ ਹੋ ਸਕਦੀਆਂ ਹਨ, ਲੇਕਿਨ ਹੁਣ ਅਸੀਂ ਅਗਰ ਗੱਲ ਕਰੀਏ ਦੂਜੀ ਤਰਫ ਤਾਂ ਕਾਂਗਰਸ ਕਿਹੜੇ ਕਿਹੜੇ ਰੈਜ਼ੋਲਿਊਸ਼ਨ ਲੈ ਕੇ ਆਏਗੀ, ਕਿਉਂਕਿ ਸਭ ਤੋਂ ਵੱਡੇ ਵਾਅਦੇ ਉਹਨਾਂ ਨੇ ਕਿਸਾਨ ਕਰਜ਼ ਮਾਫੀ ਨੂੰ ਲੈ ਕੇ ਕੀਤੇ ਸੀਗੇ, ਸਭ ਤੋਂ ਵੱਡੇ ਵਾਅਦੇ ਉਹਨਾਂ ਨੇ ਕੀਤੇ ਸੀਗੇ ਕਿ ਅਸੀਂ ਰੋਜ਼ਗਾਰ ਮੁਹੱਈਆ ਕਰਾਵਾਂਗੇ, ਸਭ ਤੋਂ ਵੱਡਾ ਵਾਅਦਾ ਉਹਨਾਂ ਨੇ ਕੀਤਾ ਸੀਗਾ ਕਿ ਤਾਂ ਜਿਹੜਾ ਹੈਲਥ ਦਾ ਸੈਕਟਰ ਹੈ ਉਹਦੇ ਵਿੱਚ ਤਬਦੀਲੀਆਂ ਲਿਆਉਣਗੇ, ਔਰ ਸਭ ਤੋਂ ਵੱਡਾ ਵਾਅਦਾ ਕੀਤਾ ਸੀਗਾ ਕਿ ਜਿਹੜਾ ਸਿੱਖਿਆ ਦਾ ਮਿਆਰ ਹੈ ਉਹਨੂੰ ਅਸੀਂ ਚੱਕਾਂਗੇ। ਅਤੇ ਕਿਹੜੇ ਕਿਹੜੇ ਜਿਹੜੇ ਹੋਰ ਮੁੱਦੇ ਨੇ, ਸਭ ਤੋਂ ਵੱਡਾ ਮੁੱਦਾ ਪਾਣੀਆਂ ਦਾ, ਨਸ਼ਿਆਂ ਦਾ, ਕਿ ਇਹਨੂੰ ਲੈ ਕੇ ਵਿਚਾਰ ਵਟਾਂਦਰਾ ਹੋਏਗਾ ਕਿ ਸਿਰਫ ਵਿਧਾਨ ਸਭਾ ਦੇ ਵਿੱਚ ਇਜਲਾਸ ਦੇ ਦੌਰਾਨ ਖਲਲ ਹੀ ਪਾਇਆ ਜਾਏਗਾ। ਇਹ ਹੁਣ ਨਜ਼ਰਾਂ 3 ਦਿਨ ਦੇ ਇਜਲਾਸ ਦੇ ਵਿੱਚ ਬਣੀਆਂ ਹੋਈਆਂ ਹਨ ਕਿ ਆਖਿਰਕਾਰ ਜਿਹੜੇ ਰੈਜ਼ੋਲਿਊਸ਼ਨ ਪਾਸ ਹੋਣਗੇ, ਜਿਹੜੇ ਪਹਿਲਾਂ ਹੋ ਚੁੱਕੇ ਨੇ, ਅੱਜ ਤੱਕ ਉਹਦੇ ਉੱਤੇ ਕੀ ਕੁਝ ਇੰਪਲੀਮੈਂਟ ਹੋਇਆ ਔਰ ਜਿਹੜੇ ਹੋਣਗੇ ਉਹਦੇ ਵਿੱਚ ਕੀ ਕੁਝ ਇੰਪਲੀਮੈਂਟ ਹੋਏਗਾ, ਔਰ ਜਿਹੜੀਆਂ ਸਕੀਮਾਂ ਸ਼ੁਰੂ ਕੀਤੀਆਂ ਸੀਗੀਆਂ ਸ਼੍ਰੋਮਣੀ ਅਕਾਲੀ ਦਲ ਨੇ, ਉਹ ਸਕੀਮਾਂ ਹੁਣ ਕੀ ਬੰਦ ਹੋਣਗੀਆਂ ਜਾਂ ਫਿਰ ਇਹ ਨਵੀਆਂ ਸਕੀਮਾਂ ਸ਼ੁਰੂ ਹੋਣਗੀਆਂ, ਇਹ ਵੀ ਜਿਹੜੀ ਹੁਣ ਇੱਕ ਸਿਆਸੀ ਗਲਿਆਰਿਆਂ ਦੇ ਵਿੱਚ ਹਲਚਲ ਔਰ ਆਵਾਜ਼ ਜਿਹੜੀ ਹੈ ਸੁਣਾਈ ਦੇ ਰਹੀ ਹੈ ਕਿ ਇਹ ਕੁਝ ਹੋ ਸਕਦਾ ਹੈ ਇਜਲਾਸ ਦੇ ਵਿੱਚ। ਲੇਕਿਨ ਆਖਿਰਕਾਰ ਵੇਖਣਾ ਹੋਏਗਾ ਕਿ 3 ਦਿਨ ਦੇ ਇਜਲਾਸ ਦੇ ਵਿੱਚ ਕੀ ਕੁਝ ਸੁਣਨ ਨੂੰ ਮਿਲੇਗਾ। ਲੇਕਿਨ ਉਸ ਤੋਂ ਪਹਿਲਾਂ ਸਿਆਸੀ ਗਲਿਆਰਿਆਂ ਦੇ ਵਿੱਚ ਕੀ ਕੁਝ ਗੱਲਾਂ ਹੋ ਰਹੀਆਂ ਹਨ ਇਜਲਾਸ ਤੋਂ ਪਹਿਲਾਂ, ਮਨਪ੍ਰੀਤ ਬਾਦਲ ਅਤੇ ਜਿਹੜੇ ਹੋਰ ਤਮਾਮ ਵਿਰੋਧੀ ਧਿਰ ਦੇ ਆਗੂ ਨੇ ਉਹ ਕਹਿੰਦੇ ਹੋਏ ਕੁਝ ਨਜ਼ਰ ਆ ਰਹੇ ਨੇ, ਤੁਹਾਨੂੰ ਦਿਖਾਉਂਦੇ ਹਾਂ ਰਿਪੋਰਟ। ਜਿਹੜੇ ਕਰਜ਼ੇ ਹੈ ਉਹ ਇੰਨੇ ਖੋ ਜਾਣ ਕਿ ਫਿਰ ਉਹਦੇ 'ਚ ਖੁਦਕੁਸ਼ੀਆਂ ਹੁੰਦੀਆਂ ਜਾਂ ਕਿਸਾਨ ਜਿਹੜਾ ਉਹ ਉਹਨੂੰ ਦੇ ਨਹੀਂ ਸਕਦਾ। ਸੋ ਸਾਰੀ ਫਾਰਮਰ ਅਤੇ ਫਾਰਮ ਲੇਬਰ ਇਹਦੇ ਲਈ ਜਿਹੜਾ 2016 ਦਾ ਬਿੱਲ ਸੀਗਾ ਉਹਦੇ 'ਚ ਦੋ ਤਰਮੀਮਾਂ, ਇੱਕ ਤਾਂ ਕਮਿਸ਼ਨਰੇਟ ਲੈਵਲ 'ਤੇ ਫੈਸਲੇ ਕਰਨ ਵਾਸਤੇ ਉਹ ਜਿਹੜੀਆਂ ਕੋਰਟਾਂ ਜਿਹੜੀਆਂ ਉਹ ਸੈਟਅਪ ਹੋਣ, ਔਰ ਦੂਸਰਾ ਸੀਗਾ ਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਪਰ ਏਕੜ ਕਿੰਨਾ ਕਰਜ਼ਾ ਹੈ ਇਹ ਹਰ ਸਾਲ ਸਰਕਾਰ ਜਿਹੜੀ ਹੈ ਇਹਦਾ ਤਾਯੁਨ ਕਰੂਗੀ, ਇਹਦਾ ਫੈਸਲਾ ਕਰੂਗੀ। ਪੁਰਾਣਾ ਐਕਟ ਹੈ ਪੰਜਾਬ ਐਗਰੀਕਲਚਰ ਪ੍ਰੋਡਿਊਸਰ ਮਾਰਕਿਟ ਐਕਟ 1961 ਦੇ ਵਿੱਚ, ਅਤੇ ਉਹਦੇ ਵਿੱਚ ਜਿਹੜੇ ਜਿਨਸਾਂ ਪੰਜਾਬ 'ਚ ਵਿਕਦੀਆਂ ਉਹਦੇ 'ਤੇ ਜੋ ਕਮਿਸ਼ਨ ਹੈ ਇਸ ਵੇਲੇ 2.5% ਕਮਿਸ਼ਨ ਹੈ, ਤਾਂ ਇਹਦੇ ਵਿੱਚ ਇੱਕ ਛੋਟੀ ਜਿਹੀ ਤਰਮੀਮ ਹੈ ਕਿ ਇਸ ਕਮਿਸ਼ਨ ਦੇ ਵਿੱਚ ਸਰਕਾਰ ਕੋਈ ਫੀ ਲਾ ਸਕਦੀ ਹੈ। ਔਰ ਫੀ ਦਾ ਮਤਲਬ ਹੈ ਕਿ ਇਹ ਪੈਸਾ ਇੱਕ ਪ੍ਰਾਈਸ ਸਟੇਬਲਾਈਜੇਸ਼ਨ ਫੰਡ ਦੇ ਵਿੱਚ ਜਾਏਗਾ। ਤਾਂ ਅਸੀਂ ਇਹ ਸੁਣਿਆ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਨਾਲ ਹੀ ਮਨਪ੍ਰੀਤ ਬਾਦਲ ਹੋਰਾਂ ਨੇ ਜੋ ਕੋਈ ਗੱਲ ਦੱਸੀ ਆ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਸਾਨਾਂ ਨੂੰ ਲੈ ਕੇ ਉਹਨਾਂ ਦਾ ਰੇਟ ਜਿਹੜਾ ਇਹ ਤੈਅ ਹੋਏਗਾ। ਖਜ਼ਾਨਾ ਮੰਤਰੀ ਇਹ ਗੱਲ ਕਹਿੰਦੇ ਹੋਏ ਨਜ਼ਰ ਤਾਂ ਆ ਰਹੇ ਨੇ, ਲੇਕਿਨ ਹੁਣ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਸ ਬਾਰੇ ਵਿਰੋਧੀ ਧਿਰ ਕੀ ਕਹਿਣਗੇ, ਕਿੰਨਾ ਕੁ ਭਰਿਆ, ਕਿਉਂਕਿ ਇਹ ਅਸੀਂ ਸੁਣਿਆ ਸੀਗਾ ਕਿ ਜਦ ਕੈਪਟਨ ਸਰਕਾਰ ਹੋਣ ਦੇ ਵਿੱਚ ਆਈ ਸੀਗੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਖਜ਼ਾਨਾ ਉਹ ਹਜੇ ਖਾਲੀ ਪਿਆ। 10 ਸਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਖਜ਼ਾਨੇ ਨੂੰ ਖਾਲੀ ਕਰ ਗਈ, ਅਤੇ ਖਜ਼ਾਨਾ ਕਿੰਨਾ ਕੁ ਭਰਿਆ ਇਹ ਕੱਲ੍ਹ ਸਵਾਲ ਵੀ ਚੁੱਕੇ ਜਾ ਸਕਦੇ ਹਨ। ਲੇਕਿਨ ਬਿਕਰਮ ਮਜੀਠੀਆ ਵਿਰੋਧੀ ਧਿਰ ਦੇ ਆਗੂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕੀ ਕੁਝ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਇੱਕ ਵਾਰੀ ਉਹ ਵੀ ਸੁਣ ਲੈਂਦੇ ਹਾਂ। ਇਸ ਦੌਰਾਨ ਇਜਲਾਸ ਦਾ ਸਮਾਂ ਵਧਾਉਣ ਦੀ ਮੰਗ ਕੀਤੀ ਗਈ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸਾਬਕਾ ਕੈਬਨਿਟ ਮੰਤਰੀ ਤੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਇੱਕ ਵਾਰ ਫਿਰ ਤੋਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਨੂੰ ਝੂਠਾ ਦੱਸਿਆ। ਉਧਰ ਇਜਲਾਸ ਦੇ ਸਮੇਂ ਤੇ ਮਨਪ੍ਰੀਤ ਸਿੰਘ ਬਾਦਲ ਨੇ ਅਕਾਲੀਆਂ ਤੇ ਪਲਟਵਾਰ ਕੀਤਾ। ਮਨਪ੍ਰੀਤ ਬਾਦਲ ਨੇ ਕਿਹਾ ਕਿ ਪਹਿਲਾਂ ਅਕਾਲੀ ਦਲ ਆਪਣੇ ਕਾਰਜਕਾਲ ਦੌਰਾਨ ਕਰਵਾਏ ਗਏ ਇਜਲਾਸਾਂ ਤੇ ਨਜ਼ਰ ਮਾਰ ਲਵੇ, ਫਿਰ ਇਸ ਬਾਬਤ ਗੱਲ ਕਰੇ। ਅਖਬਾਰਾਂ ਰਾਹੀਂ ਤੇ ਹੋਰ ਸੋਰਸਿਸ ਰਾਹੀਂ ਜੋ ਖਬਰਾਂ ਲੱਗ ਰਹੀਆਂ ਸੀ ਰਿਗਾਰਡਿੰਗ ਦ ਰਣਜੀਤ ਸਿੰਘ ਕਮਿਸ਼ਨ, ਉਹਦੇ ਬਾਰੇ ਸਪੀਕਰ ਸਾਹਿਬ ਨੂੰ ਜਾਣੂ ਕਰਾਇਆ। ਤੁਸੀਂ ਕਿਹੜੀ ਰਿਪੋਰਟ ਦੀ ਡਿਸਕਸ਼ਨ ਕਰਾਓਗੇ? ਨਿਰਪੱਖ ਜਾਂਚ ਕਰਾਓ, ਡਿਸਕਸ ਕਰਾਓ, ਅਸੀਂ ਉਹਦਾ ਵੈਲਕਮ ਕਰਾਂਗੇ। ਮਗਰ ਜਿਹੜੀ ਰਿਪੋਰਟ ਦੀ ਡਿਸਕਸ਼ਨ ਵੀ ਹੋਗੀ, ਕੰਮ ਵੀ ਹੋ ਗਿਆ, ਉਹਦੇ ਹਿੰਮਤ ਸਿੰਘ ਦੇ ਬਿਆਨ ਵੀ ਕੱਲ੍ਹ ਆ ਗਏ ਆ ਕਿ ਮੇਰੀ ਜਾਨ ਨੂੰ ਖਤਰਾ ਹੈ। ਦੱਸੋ ਹੀ ਇਜ਼ ਵਾਟ ਇਜ਼ ਇਜ਼ ਐਲੀਗੇਸ਼ਨ ਕਿ ਉਹਦੀ ਜਾਨ ਨੂੰ ਖਤਰਾ, ਜੇ ਉਹਦੇ ਜਾਂ ਉਹਦੇ ਪਰਿਵਾਰ ਨੂੰ ਕੁਛ ਹੋ ਜੂਗਾ ਉਹਦੇ ਲਈ ਜ਼ਿੰਮੇਵਾਰ ਕੋਈ ਹੋਰ ਨਹੀਂ, ਪੰਜਾਬ ਸਟੇਟ ਦਾ ਕੈਬਨਿਟ ਮਿਨਿਸਟਰ ਸੁਖਜਿੰਦਰ ਸਿੰਘ ਰੰਧਾਵਾ ਹੋਊਗਾ। ਇਸ ਤੋਂ ਖਤਰਨਾਕ ਸਾਜ਼ਿਸ਼ ਕੀ ਹੋ ਸਕਦੀ? ਸ਼੍ਰੋਮਣੀ ਅਕਾਲੀ ਦਲ ਪਹਿਲਾਂ ਆਪਣਾ ਰਿਕਾਰਡ ਚੱਕ ਕੇ ਦੇਖ ਲਏ ਜੀ ਵੀ ਉਹਨਾਂ ਨੇ ਕਿੰਨੇ ਮੌਨਸੂਨ ਸੈਸ਼ਨ ਜਾਂ ਜਿੰਨੇ ਵੀ ਪਿਛਲੇ 10 ਸਾਲ
ਜੋ ਹੋ ਗੁਜ਼ਰੇ ਕਿੰਨੇ ਸੈਸ਼ਨ ਹੋਏ ਜੀ, ਜੇ ਉਦੋਂ ਘੱਟ ਹੈ ਤਾਂ ਅਸੀਂ ਉਹਨਾਂ ਦੇ ਦੇਣਦਾਰ ਹੈ, ਪਰ ਜੇ ਓਨੇ ਹੀ ਹੈ ਜਾਂ ਉਦੋਂ ਵੱਧ ਹੈ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਕੋਲ ਔਕਾਤ ਨਹੀਂ ਹੈ ਕਿ ਇਹ ਗੱਲ ਕਾਂਗਰਸ ਦੇ ਸਾਹਮਣੇ। ਅਤੇ ਜਿਹੜਾ ਇਜਲਾਸ ਇਸ ਤੋਂ ਪਹਿਲਾਂ ਹੋਇਆ ਸੀਗਾ, ਮੈਂ ਆਪ ਖੁਦ ਮੌਜੂਦ ਸੀਗਾ ਚੰਡੀਗੜ੍ਹ ਵਿਧਾਨ ਸਭਾ ਦੇ ਵਿੱਚ, ਔਰ ਖੁਦ ਆਪ ਆਪਣੀ ਅੱਖਾਂ ਤੋਂ ਵੇਖਿਆ ਸੀਗਾ ਜਿਹੜੇ ਆਰੋਪ ਪ੍ਰਤੀਆਰੋਪ ਦੀ ਰਾਜਨੀਤੀ ਮੈਨੂੰ ਸਿਰਫ ਵੇਖਣ ਨੂੰ ਮਿਲੀ ਸੀ ਕਿ ਇਸ ਵਾਰ ਵੀ ਪੰਜਾਬ ਦੇ ਮੁੱਦੇ ਸਿਆਸੀ ਗਲਿਆਰਿਆਂ ਦੇ ਵਿੱਚ ਫਸਦੇ ਹੋਏ ਨਜ਼ਰ ਆਉਣਗੇ ਕਿ ਵਾਕਈ ਹੀ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਤੇ ਗੱਲ ਹੋਏਗੀ। ਇਸ ਬਾਰੇ ਅਸੀਂ ਅੱਜ ਵਿਚਾਰ ਵਟਾਂਦਰਾ ਵੀ ਕਰਾਂਗੇ। ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਨਵੀਨ ਸ਼ਰਮਾ, ਐਨਾਲਿਸਿਸ ਕਰਾਂਗੇ ਕਿ ਕੱਲ੍ਹ ਹੋਣ ਵਾਲੇ ਇਜਲਾਸ ਦੇ ਵਿੱਚ ਕੀ ਕੁਝ ਹੋ ਸਕਦਾ ਔਰ ਕੀ ਕੁਝ ਦਲੀਲਾਂ ਸੁਣਨ ਨੂੰ ਮਿਲ ਸਕਦੀਆਂ ਹਨ ਵਿਰੋਧੀ ਧਿਰ ਦੇ ਆਗੂਆਂ ਵੱਲੋਂ ਔਰ ਹਾਕਮ ਸਰਕਾਰ ਵੱਲੋਂ। ਕਰਾਂਗੇ ਵਿਚਾਰ ਵਟਾਂਦਰਾ ਇਸ ਬ੍ਰੇਕ ਤੋਂ ਉਸ ਪਾਰ।